press media, electronic media, is a great opportunity to our University of Health Sciences, which has been provided by the government of India, to do this mammoth task. It's a very big task that we have given. This is the first time we have done TGI, but TGI has said that we have to do this work. The Department of Psychiatry has to do this work, but the doctor has जिन्ने होर बंदियां दी लोड़ थी वो कीजे ने साफ इनकार किया। सरकार ने सोचिया साडी क्रेडिबिलिटी देखते हुए जिहड़े असी एक दो तीन साल ते असी ट्रांसपेरेंसी पंजाब दी ते पावर यूनिवर्सिटी लै ली, उस करके ये जिम्मेवारी सानू दित्ती और वो टेस्ट असी करके हुण मैं दसूंगा तुहानू कि ये इहदे नाल रीयल फिगर्स की है। आई एज ए ऑर्थोपेडिक सर्जन एंड ए डॉक्टर We have done a research exactly in a scientific way, without any bias, without any extraneous pressure, and these results are, as has been mentioned by the Deputy Chief Minister, it is a historical event in the state of Punjab. Such a big task has never been done in any country of the world. So I think this is a great information which we are going to give to you. We know what is addiction, but जैसे ही शब्द आज देखिए तो addiction असुरु कहते हैं। भी जैसे एक चीज बार-बार लेंगे ये persistent use of any substance, किसी गलती की लोड पहले जैसे वालों किसी चीज की आदत पहले में पाओ, किसी खास सब्जी की आदत पहले में, कोई दवाई की आदत पहले में, उन्हों से addiction कहते हैं। कोई habit सालों पहले में पक्की, वो भी उन्हों से addiction कहते हैं। Knowing well, भी इधर सालों नुकसान होंगे। जिस गल के सामने भी पता भी सारे नुकसान हो गए जो अभी बार बार उस चीज़ में लेइए इस गल कहें एडिक्शन और ये कारण जोड़े है ये कोई ऐसे नहीं है एडिक्शन किसी हो जाती ये कुछ तो साढ़े दिमागी कमजोरियां हैं कुछ जो दिमाग चो जो ट्रांसमीटर बायो ट्रांसमीटर जो छड़ते उन्होंने कारण करके होंगे कुछ साइकोलॉजिकल डिजीज़ है और कुछ सोशल फैक्टर्स है जी मैं एक ड्रग ले रहा मेरा दोस्त कहता तू इन टेस्ट करके देख शायद तेन भी बड़ा आनंद आए सो देर में पीयर ग्रुप थोड़े दोस्त पीयर ग्रुप जो नाल के बंदे वो प्रेशर पाते भी चलो जी तुम ये टेस्ट करा के देख लो सो दिस इज ए न्यूरो बायो साइको सोशल डिजीज एज ए एडिक्शन असी सारे रोज चाह पीते एक एक साड़ा बड़ा पुराना पॉलिटिशियन था मैंने उनका ने दिन 24 कप या 40 कप चाय पी लेना था जिसमें एडिक्शन सो केमिकल लाइक टी कॉफी अल्कोहल आजकल बड़ा बच्चे जो आज अभी ऐसी बड़े तगड़े हो जाइए मोटे हो जाइए फेर बनाइए मसल बनाइए वो एनर्जी ड्रिंक्स लेते ये सारी जी चीजा इट रिजल्ट इन टू ए केमिकल थिंग्स एंड इन एडिशन टू दिस असी जो रिवाज पे है ड्रग्स का दैट आई एम गोइंग टू डिस्कस फिर साडा बिहेवियर नाल संबंधित है कि साडा बिहेवियर क्या है इस करके असीं ड्रग्स लैंदे हुण तुसीं कहिंदे नवीआं चीज़ां जिहड़ी देख रहे तुसीं बच्चिआं नूं देख रहे मोबाइल पर लगे असीं सारे हमेशा मोबाइल पर लगे इंटरनेट पर लगे असीं वट्सएप पर लगे ये एडिक्शन हो गई सारे अपने अपने बच्चिआं नूं जो देखो देखो तुसीं रात नूं 2-3 बजे तक दे आर ऑन द कंप्यूटर बट दे आर सेइंग इट इज जस्ट इज नोन टू दैम बट दिस इज एडिक्शन सो एडिक्शन वो चीज़ है जिहदा सानूं पता भी जो असं सारी रात कंप्यूटर बैठा रहेंगे तो सा नुकसान होगा पर फिर भी वी आर डूइंग इट जो असं सोचिए दुनिया से असं सारा इंसीडेंस पता कर लिए कि एडिक्शन होंगी ये पता नहीं किया जा सकता क्योंकि एडिक्शन कई प्रकार की है असं सिर्फ फोकस कर रहे हैं ड्रग बारे सो टू फाइंड आउट द ओवरऑल इंसीडेंस ऑफ द एडिक्शन इन द बॉडी इज वेरी डिफिकल्ट वन नीड टू फोकस On a particular area, only then you can do some survey on this. हुण असीं अपने मुल्क बारे सोचिए ये रौला क्यों पिया है ये चीज़ा सारिया आई हैं कितों ये साढ़े मुल्क च नहीं हुई अफगानिस्तान ईरान बड़ा तो चल रही चीज़ा जिथे जिथे घूमदियां जाती इन्हां दी कीमत बढ़ती जाती है एक्चुअली द मेन रिक्वायरमेंट ऑफ दिस इज इन द वेस्टर्न पॉपुलेशन I have experience in West Germany, I was standing walking alone. मैं दो तीन चार बंदे काले जे बंदे देखे मैंने इशारा कर मैं कहला बंदा उसको घूम रहा था मैं लगे डर भी ड्रग ने देखते और मैंने पता नहीं कुछ भी कर सकते सो इफ यू गो टू द वेस्टर्न पॉपुलेशन यू विल फाइंड पीपल दे आर एडिक्ट एंड दे आर आस
asking these drugs to come from the source, and that the source is not my country, but it is a country in Afghanistan, Iran. ਉੱਥੋਂ ਦਵਾਈਆਂ ਚੱਲਦੀਆਂ ਚੱਲਦੀਆਂ ਸਾਡੇ ਮੁਲਕ 'ਚ ਇਹਨਾਂ ਕਿ ਬਾਹਰ ਜਾਂਦੀਆਂ, ਔਰ ਇਸ ਕਰਕੇ ਕੁਛ ਬੰਦੇ ਜਿਹੜੇ ਹੈ ਉਹ ਜਿਸ ਵੇਲੇ ਦਵਾਈ ਜਾ ਰਹੀ ਹੈ ਤਾਂ ਉਹਦਾ ਪ੍ਰਯੋਗ ਕਰਦੇ, ਤਾਂ ਦੈਨ ਵੀ ਹੈਵ ਐਡਿਕਸ਼ਨ ਆਫ ਦਿਸ. ਇਟ ਹੈਜ਼ ਬੀਨ ਓਬਜ਼ਰਵ ਦੈਟ ਇਨ ਇੰਡੀਆ ਇਨ ਜਨਰਲ, ਸਾਡੇ ਮੁਲਕ ਦਾ ਟੋਟੈਲਿਟੀ 'ਚ, ਪੰਜਾਬ ਇਨ ਪਰਟੀਕੁਲਰ ਆਈ ਵਿਸ਼ ਟੂ ਸੇ ਟੂਡੇ, ਬਿਕੋਜ਼ ਵੀ ਹੈਵ ਏ ਇੰਫੈਟਿਕ ਡਾਟਾ ਵਿਦ ਅਸ, ਵੀ ਆਰ ਸਟਰੋਂਗ, ਵੀ ਆਰ ਜਸਟ ਨੋਟ ਸੇਇੰਗ ਬਾਈ ਵਰਚੂ ਆਫ ਐਨੀ ਓਬਜ਼ਰਵੇਸ਼ਨ ਬਾਈ ਐਨੀਬਾਡੀ, ਕੋਈ ਛੋਟਾ ਮੋਟਾ ਸਰਵੇ ਨਹੀਂ ਹੋਇਆ ਹੈ. ਇਟ ਇਜ਼ ਨੋਟ ਏ ਡੋਰ ਟੂ ਡੋਰ ਸਰਵੇ, ਇਟ ਇਜ਼ ਆਲਸੋ ਨੋਟ ਏ ਰੈਪਿਡ ਸਰਵੇ. ਰੈਪਿਡ ਸਰਵੇ ਇਹ ਹੁੰਦਾ ਵੀ ਤੁਸੀਂ ਇੱਕ ਬੰਦਾ ਐਡਿਕਟ ਪਕੜ ਲਓ, ਉਹ ਲੋਕ ਵੀ ਦੋ ਤਿੰਨ ਸਾਨੂੰ ਹੋਰ ਪਕੜਾ ਦੇ, ਇੱਦਾਂ ਦੇ ਸਰਵੇ ਨੂੰ ਅਸੀਂ ਕਹਿੰਦੇ ਰੈਪਿਡ ਸਰਵੇ. ਇੱਕ ਹੁੰਦਾ ਹੋਸ ਹਾਊਸ ਟੂ ਹਾਊਸ ਸਰਵੇ, ਪਰ ਇਹ ਇੱਕ ਸਰਵੇ ਹੋਇਆ ਜਿਹਦੇ 'ਚ ਉਹ ਬੰਦੇ ਜਿਹੜੇ ਬਿਲਕੁਲ ਫਿੱਟ ਥੇ, ਰਿਕਰੂਟਮੈਂਟ ਵਾਸਤੇ ਆਏ, ਜੋਬ ਵਾਸਤੇ ਆਏ, ਉਹਨਾਂ ਦਾ ਸਰਵੇ ਕੀਤਾ ਗਿਆ. ਸੋ ਵਿਚ ਹੈਜ਼ ਗਿਵਨ ਅਸ ਐਨ ਇਨਫੋਰਮੇਸ਼ਨ ਦੈਟ ਦੀ ਮੈਸੇਜ ਵਿਚ ਵਾਜ਼ ਐਗਜ਼ਿਸਟਿੰਗ ਇਨ ਆਰ ਕੰਟਰੀ, ਵਿਚ ਮੈਸੇਜ ਵਿਚ ਵਾਜ਼ ਐਗਜ਼ਿਸਟਿੰਗ ਇਨ ਦੀ ਪੰਜਾਬ, ਦੈਟ ਵੀ ਆਰ ਸਫਰਿੰਗ ਫਰੋਮ ਡਰੱਗਸ. ਇਟ ਇਜ਼ ਅ ਡਿਊਬੀਅਸ ਰੈਪੂਟੇਸ਼ਨ, ਇਟ ਇਜ਼ ਅ ਫਾਲਸ ਰੈਪੂਟੇਸ਼ਨ, ਐਂਡ ਇਟ ਇਜ਼ ਮਚ ਮਚ ਅਵੇ ਫਰੋਮ ਦੀ ਰੀਅਲ ਟਰੁੱਥ ਵਿਚ ਇਜ਼ ਐਗਜ਼ਿਸਟਿੰਗ ਟੂਡੇ. ਕਿਹੜੀ ਸਰਕਾਰ ਹੈ, ਕਿਹਦੇ 'ਚ ਇਹ ਜਜ਼ਬਾ ਹੈ ਵੀ ਜੇ ਇਹ ਸਾਡੇ ਪਰ ਸ਼ੱਕ ਪੈਦਾ ਹੋਵੇ ਵੀ ਅਸੀਂ ਡਰੱਗ ਦੇ, ਅਸੀਂ ਇੰਨਾ ਭਾਰਾ ਇੱਕ ਫੈਸਲਾ ਲੈ ਲਈਏ ਵੀ ਅਸੀਂ ਦੇਖੀਏ ਵੀ ਅਸੀਂ ਕਿੰਨੇ ਕਿੰਨੇ ਡਰੱਗ ਦੇ. ਸਾਨੂੰ ਤਾਂ ਗੱਲ ਲੁਕਾਉਣੀ ਚਾਹੀਦੀ ਸੀ. ਆਈ ਆਈ ਥਿੰਕ ਦੀ ਕ੍ਰੈਡਿਟ ਗੋ ਟੂ ਦੀ ਡਿਪਟੀ ਚੀਫ ਮਿਨਿਸਟਰ, ਹੂ ਇਜ਼ ਹੋਮ ਸੈਕਟਰੀ, ਹੋਮ ਮਿਨਿਸਟਰ ਆਲਸੋ ਐਜ਼ ਵੈਲ ਐਜ਼ ਡਿਪਟੀ ਸਿੰਘ, ਐਂਡ ਹੀ ਡਿਸਾਈਡਿਡ ਦਿਸ ਫੋਰਸਫੁਲੀ ਵੀ ਜੇ ਅਸੀਂ ਯੂਥ ਜਿਹੜੇ ਹੈ ਜਿਹਨਾਂ ਬੰਦਿਆਂ ਦਾ ਰਿਕਰੂਟਮੈਂਟ ਲੈਣੀ ਹੈ ਉਹ ਬੰਦਿਆਂ ਦਾ ਅਸੀਂ ਟੈਸਟ ਕਰੀਏ ਤਾਂ ਸਾਨੂੰ ਇੱਕ ਅੱਛਾ ਡੇਟਾ ਮਿਲੇਗਾ. ਜੇ ਇੱਕ ਬੁੱਢਾ ਇੱਕ ਸਾਡਾ ਬਜ਼ੁਰਗ ਕੋਈ ਫੀਮ ਖਾਈ ਜਾਂਦਾ ਉਹਦੇ ਨਾਲ ਕੋਈ ਸਾਨੂੰ ਖਾਸ ਫਰਕ ਨਹੀਂ ਪੈ ਰਿਹਾ. ਜੇ ਯੂਥ ਵਿੱਚ ਦ ਪ੍ਰੋਡਕਟਿਵ ਪਰਸਨ ਆਫ ਦੀ ਸੋਸਾਇਟੀ ਇਫ ਹੀ ਇਜ਼ ਟੇਕਿੰਗ ਡਰੱਗ, ਇਟ ਇਟ ਮੀਨਸ ਦੈਟ ਦੀ ਸੋਸਾਇਟੀ ਵਿਲ ਸਫਰ. ਸੋ ਹੀ ਹੈਜ਼ ਪੁੱਟ ਐਵੀਡੈਂਸ ਔਨ ਦੀ ਪੀਪਲ, ਦੋਜ਼ ਆਰ ਸਟਰੋਂਗ ਯੂਥ, ਐਂਡ ਇਹ ਬੰਦਿਆਂ ਦੀ ਜਿਹਨੇ ਰਿਕਰੂਟਮੈਂਟ ਹੋਈ ਉਹਨਾਂ ਬੰਦਿਆਂ ਪਰ ਇਹ ਟੈਸਟ ਕੀਤਾ, ਐਂਡ ਦੀ ਰਿਸਪੋਂਸੀਬਿਲਿਟੀ ਵਾਜ਼ ਗਿਵਨ ਟੂ ਅਸ. ਦੀ ਪਰਪਸ ਆਫ ਦਿਸ ਟੈਸਟ ਵਾਸ, ਹੁਣ ਮੈਂ ਤੁਹਾਨੂੰ ਦੱਸੂਗਾ ਕਿ ਦਵਾਈਆਂ ਕਿਹੜੀਆਂ ਮਸ਼ਹੂਰ ਹੈ, ਕਿਹੜੀਆਂ ਬੰਦੇ ਲੈਂਦੇ. ਦੇ ਆਈਡੈਂਟੀਫਾਈ ਦੀ ਯੂਜ਼ ਆਫ ਏ ਕਾਮਨ ਸਬਸਟਾਂਸਿਸ ਲਾਈਕ ਐਮਫੈਟਾਮਿਨ. ਸਕੂਲ 'ਚ ਵੀ ਜੇ ਕਾਲਜ 'ਚ ਵੀ ਬੱਚਾ ਜੇ ਕਹਿੰਦਾ ਜੀ ਮੈਂ ਰਾਤ ਨੂੰ ਸਾਰੀ ਦਿਨ ਪੜ੍ਹਨਾ, ਸਾਰੀ ਰਾਤ ਪੜ੍ਹਨਾ, ਦਵਾਈ ਲੈਂਦਾ ਐਮਫੈਟਾਮਿਨ ਦੀ, ਸਾਰੀ ਦਿਨ ਰਾਤ ਜਾਗਦਾ ਰਹਿੰਦਾ, ਉਹ ਸਵੇਰ ਨੂੰ ਇਗਜ਼ਾਮ ਦਿੰਦਾ. ਦੀ ਇਫੈਕਟ ਆਫ ਦਿਸ ਇਜ਼ ਸਾਰੀ ਰਾਤ ਪੜ੍ਹਿਆ ਪਰ ਪਰਫਾਰਮੈਂਸ ਡਿਊਰਿੰਗ ਦੀ ਡੇ ਇਜ਼ ਵੈਰੀ ਪੂਅਰ. ਸੋ ਦੀ ਡਰੱਗਸ ਲਾਈਕ ਐਮਫੈਟਾਮਿਨ, ਮੋਰਫੀਨ, ਅਸੀਂ ਹਸਪਤਾਲਾਂ 'ਚ ਦੇਖਿਆ ਕਈ ਬੰਦੇ ਜਿਹੜੇ ਐਡਿਕਟ ਹੁੰਦੇ ਉਹ ਚੋਰੀ ਕਰਕੇ ਮੋਰਫੀਨ ਦਾ ਟੀਕਾ ਕਿਸੇ ਨੂੰ ਟੀਕਾ ਦਵਾ ਦਿੰਦੇ, ਐਂਡ ਦੈਨ ਦੇ ਗੈਟ ਦੀ ਰੇਸ਼ਨ ਆਫ ਦੈਟ. ਸੋ ਐਮਫੈਟਾਮਿਨ, ਮੋਰਫੀਨ, ਪ੍ਰੋਕਸੀਫੀਨ, ਕੈਨਾਬਿਸ, ਜਿਹਨੂੰ ਭੰਗ ਕਹਿੰਦੇ, ਭੰਗ ਵੀ ਸਾਡੇ ਇਲਾਕੇ 'ਚ ਕਾਫੀ ਹੈ, ਹਿਮਾਚਲ 'ਚ ਕਾਫੀ ਹੈ ਭੰਗ, ਇਹ ਭੰਗ ਨੂੰ ਇਕੱਠੇ ਕਰਕੇ ਲੋਕ ਪੀਂਦੇ, ਬੈਂਜੋਡਾਜ਼ੇਪੀਨ, ਔਰ ਇੱਕ ਅਤੇ ਦੋ ਤਿੰਨ ਚੀਜ਼ਾਂ ਨੂੰ ਰਲਾ ਕੇ ਵੀ ਇਹ ਜਿਹੜੀ ਡਰੱਗ ਸਬਸਟਾਂਸ ਯੂਜ਼ ਕਰਦੇ. ਸੋ ਕਾਮਨ ਡਰੱਗਸ ਵਿਚ ਆਰ ਬੀਂਗ ਯੂਜ਼ਡ ਆਰ ਐਮਫੈਟਾਮਿਨ, ਮੋਰਫੀਨ, ਪ੍ਰੋਫੀਲਿਨ, ਕੈਨਾਬਿਸ, ਬੈਂਜੋਡਾਜ਼ੇਪੀਨ, ਐਂਡ ਦੀ ਗਰੁੱਪ ਆਫ ਵਨ ਆਰ ਟੂ ਡਰੱਗਸ. ਇਹਦੇ ਵਾਸਤੇ ਸਰਕਾਰ ਨੇ, ਪੁਲਿਸ ਨੇ ਇਹ ਆਈਡੈਂਟੀਫਾਈ ਕੀਤਾ ਵੀ ਅਸੀਂ ਲੈਟ ਅਸ ਮੇਕ 27 ਰਿਕਰੂਟਮੈਂਟ ਸੈਂਟਰਸ ਇਨ ਡਿਫਰੈਂਟ ਡਿਸਟ੍ਰਿਕਟਸ. ਇਹਦੇ ਵਿੱਚ ਅਸੀਂ 27 ਡਿਸਟ੍ਰਿਕਟ 'ਚ 27 ਸਾਈਕੈਟ੍ਰਿਸਟ, ਦੇ ਆਰ ਨੋਟ ਈਜ਼ੀਲੀ ਅਵੇਲੇਬਲ, ਸੋ ਸਾਈਕੈਟ੍ਰਿਸਟ ਵੀ ਆਰ ਪਲੇਸਡ ਐਟ ਈਚ ਸੈਂਟਰ. ਈਚ ਸਾਈਕੈਟ੍ਰਿਸਟ ਹੈਜ਼ ਬੀਨ ਸਪੋਰਟਡ ਬਾਈ ਦੀ ਮੈਡੀਕਲ ਆਫੀਸਰ ਐਂਡ ਹੈਲਥ ਟੈਕਨੀਸ਼ੀਅਨ. ਸੋ ਦਿਸ ਵਾਜ਼ ਦੀ ਟੀਮ ਵਿਚ ਵਾਰ ਡੂਇੰਗ ਦਿਸ ਟੈਸਟ, ਐਂਡ ਇਸ ਟੈਸਟ ਜਿਹੜੇ ਕਿੱਟ ਯੂਜ਼ ਕੀਤੀ ਉਹ 1-2 ਰੁਪਏ ਦੀ ਨਹੀਂ ਆਉਂਦੀ. ਸਰਕਾਰ ਨੇ 3 ਕਰੋੜ ਰੁਪਏ ਖਰਚ ਕੀਤੇ ਟੂ ਆਈਡੈਂਟੀਫਾਈ ਦੈਟ ਇਹ ਜਿਹੜਾ ਟੈਸਟ ਜਿਹੜੇ ਸਬਸਟਾਂਸ ਯੂਜ ਹੋ ਰਹੇ ਅਸੀਂ ਇਹਦਾ ਪਤਾ ਕਰੀਏ ਵੀ ਕਿਹੜੀ ਚੀਜ਼ ਹੈ. ਇਹ ਜਿਹੜੀ ਕਿੱਟ ਹੈ ਇਹ ਕੋਈ ਹਿੰਦੁਸਤਾਨ 'ਚ ਨਹੀਂ ਬਣਦੀ, ਇਹਦਾ ਜਿਹੜਾ ਇੰਪੋਰਟੈਂਸ ਲਾਈਜ਼ ਇਨ ਇਟ ਦੇ US FDA ਅਪਰੂਵਡ, ਜਿਹੜੀ ਦੁਨੀਆ 'ਚ ਸਭ ਨਾਲੋਂ ਵਧੀਆ ਚੀਜ਼ ਹੈ ਉਹ ਸਰਕਾਰ ਨੇ ਲਈ, ਜਿਹਦੇ ਪਰ 3 ਕਰੋੜ ਰੁਪਇਆ ਖਰਚਿਆ. ਉਸ ਇਟ ਮੀਨਸ ਦੈਟ ਦੀ ਸੈਂਸਿਟੀਵਿਟੀ ਆਫ ਦਿਸ ਕਿੱਟ ਇਜ਼ ਐਬਸੋਲੂਟਲੀ ਬਿਯੋਂਡ ਐਨੀ ਡਾਊਟ. ਇਹ ਕੋਈ ਐਵੇਂ ਪਾਣੀ ਨਾਲ ਟੈਸਟ ਨਹੀਂ ਕਰ ਲਏ. ਸੋ ਟੈਸਟ ਹੈਜ਼ ਬੀਨ ਡਨ ਵਿਦ ਅ ਰੇਜੈਂਟ ਵਿਚ ਹੈਜ਼ ਬੀਨ US FDA ਅਪਰੂਵਡ. ਇਹਦੇ 2-3 ਤਿਪਕੇ ਪਿਸ਼ਾਬ ਦੇ ਬੰਦੇ ਦੇ ਲੈਂਦੇ, ਉਹ ਕਿੱਟ 'ਚ ਪਾਉਂਦੇ, ਉਹਦੇ ਪਰ ਡਿਫਰੈਂਟ ਜਿੱਦਾਂ ਤੁਸੀਂ ECG ਦੇਖਿਆ ਹੋਣਾ ਦੇ ਪੈਟਰਨ, ਸਿਮੀਲਰਲੀ ਦੇ ਪੈਟਰਨ
which changes with the normal pattern. Normal pattern ਵੀ ਬਣਿਆ ਹੁੰਦਾ ਨਾਲ ਉਹਦੇ ਜਿਹੜਾ ਪੈਟਰਨ ਆ ਜਾਂਦਾ ਉਹਦੇ ਨਾਲ ਤੁਹਾਨੂੰ ਪਤਾ ਲੱਗ ਜਾਂਦਾ ਵੀ ਐਮਫੀਟਾਮਿਨ ਲਈ ਬੰਦੇ ਨੇ ਇੱਕ ਮੋਰਫਿਨ ਲਈ ਜਾਂ ਕਿਆ ਲਈ ਡੀਪੀਸੀਐਮ ਇਜ਼ ਆਲਰੇਡੀ ਮੈਂਸ਼ਨਡ 4,90,037 ਬੰਦਿਆਂ ਨੇ ਅਪਲਾਈ ਕੀਤਾ ਫਾਰ ਦੀ ਪੋਸਟ ਆਫ ਏ ਕਾਂਸਟੇਬਲ ਇਨ ਦੀ ਸਟੇਟ ਆਫ ਪੰਜਾਬ ਉਹਨਾਂ ਚੋਂ 3,76,355 ਬੰਦੇ ਜਿਹੜੇ ਹੈ ਦੇ ਅਪੀਅਰਡ ਫਾਰ ਦਿਸ ਰਿਕਰੂਟਮੈਂਟ ਟੈਸਟ 3,00,000 ਬੰਦਿਆਂ ਚੋਂ ਸਿਰਫ 6,178 ਬੰਦੇ ਥੇ ਜਿਹੜੇ ਪੰਜਾਬ ਦੇ ਥੇ ਵਿਚ ਅਮਾਊਂਟਸ ਟੂ ਓਨਲੀ 1.64% ਵਰ ਪੋਜ਼ਿਟਿਵ ਫਾਰ ਦਿਸ ਟੈਸਟ ਕਈ ਬਾਕੀ ਸੂਬਿਆਂ ਦੇ ਬੱਚੇ ਥੇ ਜਿਹੜੇ ਦੇ ਵਰ ਓਨਲੀ 283 ਸੋ ਦੀ ਓਵਰਆਲ ਇੰਸੀਡੈਂਸ ਇਜ਼ 1.64% ਹੁਣ ਕਿੱਦਾਂ ਦੀਆਂ ਦਵਾਈਆਂ ਉਹਨਾਂ ਦੀ ਕਿਹੜੀ ਕਿਹੜੀ ਪਰਫਾਰਮੈਂਸ ਆਈ ਮੈਂਸ਼ਨ ਅਬਾਊਟ ਇਹ ਐਮਫੀਟਾਮਿਨ ਹਰੇਕ ਬੰਦਾ ਹਰੇਕ ਬੱਚਾ ਹੁਣ ਚਾਹੁੰਦਾ ਵੀ ਮੈਂ ਪਰਫਾਰਮੈਂਸ ਦਵਾਈ ਖਾ ਕੇ ਦੌੜ ਪਾਵਾਂ ਫਟਾਫਟ ਮੇਰੀ ਸਪੀਡ ਵੱਧ ਜਾਵੇ ਰੇਸ ਵੱਧ ਜਾਵੇ ਦੀ ਡਰੱਗ ਵਿੱਚ ਯੂਜ ਇਜ਼ ਐਮਫੀਟਾਮਿਨ ਐਮਫੀਟਾਮਿਨ ਵਾਜ਼ ਪੋਜ਼ਿਟਿਵ ਇਨ 1,672 ਰਿਕਰੂਟਸ ਇਟ ਇਜ਼ ਓਨਲੀ 0.44% When we talk about the other drugs, sone wali dawaiyan, depression wali dawaiyan, Alprax, har ek banda lage ki shaam ko badi tension hai, Alprax le lo. Then they end into an addiction of this. Alprax is a very common, equilibrium is a very common drug. It zaruri nahi addict rakhi the. Any banda, koi bhi banda jinko tension hai, wo goli leke baith jata. So that we cannot say that all they are addicts. Ye thonu aaj tension hoyi to tusi goli le lijiye, doctor ne dassiya thonu tension hai. ਗੋਲੀ ਲੈ ਲਓ ਯੂ ਕੈਨੋਟ ਬੀ ਲੇਬਲਡ ਐਜ਼ ਐਡਿਕਟ ਐਡਿਕਟ ਇਜ਼ ਵਨ ਹੂ ਕੈਨੋਟ ਰੈਜ਼ਿਸਟ ਦੀ ਯੂਜ਼ ਆਫ ਐਲਪ੍ਰੈਕਸ ਐਵਰੀ ਡੇ ਸੋ ਐਲਪ੍ਰੈਕਸ ਵੀ ਕਿੰਨੇ ਰਿਕਰੂਟਸ ਨੇ ਲਈ 1,370 ਵਿਚ ਅਮਾਊਂਟਸ ਟੂ 0.36% ਪ੍ਰੋਕਸੀਫੀਨ ਇਹ ਓਪੀਏਡ ਡੈਰੀਵੇਟਿਵ ਹੈ ਸਿੰਥੈਟਿਕ ਡੈਰੀਵੇਟਿਵ ਦਵਾਈ ਹੈ ਇਹ ਸਿਰਫ 3 ਬੰਦਿਆਂ ਨੇ ਉਹਨਾਂ 'ਚ ਪੋਜ਼ਿਟਿਵ ਆਏ ਵੀ 3 ਬੰਦਿਆਂ 'ਚ ਇਹ ਪੋਜ਼ਿਟਿਵ ਆਏ ਵੀ ਪ੍ਰੋਕਸੀਫੀਨ ਉਹਨਾਂ ਨੇ ਲਈ ਹੈ ਮੈਰੀਜੁਆਨਾ ਜਿਹਨੂੰ ਅਸੀਂ ਕੈਨਵਿਸ ਕਹਿੰਦੇ ਵੈਰੀ ਇੰਪੋਰਟੈਂਟ ਭੰਗ ਸਾਡੇ ਕਾਫੀ ਕੋਮਨ ਹੈ ਇਟ ਵਾਜ ਬੀਂਗ ਯੂਜ਼ਡ ਬਾਈ 1,775 ਰਿਕਰੂਟਸ ਅਮਾਊਂਟਡ ਟੂ ਓਨਲੀ 0.42% ਮੋਰਫੀਨ ਜਿਹਦਾ ਬਹੁਤ ਰਿਵਾਜ ਹੈ ਟੀਕੇ ਲਾਉਣ ਦਾ ਰਿਵਾਜ ਹੈ ਨਸ਼ਾ ਉਹਦਾ ਪੈਂਦਾ 1,239 ਓਨਲੀ 0.33% ਔਰ ਜੇ ਦੋ ਰਲਾ ਕੇ ਕੋਈ ਖਾਂਦਾ ਹੈ So 289% recruits they had and it is 0.08% and overall incidence of the drug use is only and only is 1.7 if we include other people of the other states also. I will check my break line. 0.44% is the performance enhancers. So if you cut it, 1.27% is that is what I want to say. ਕੋਈ ਕਈਆਂ ਨੇ ਕਿਉਂਕਿ ਟ੍ਰਾਇਲ ਸੀ ਉਹਦੇ ਵਾਸਤੇ ਉਹਨਾਂ ਨੇ ਫਿਜ਼ੀਕਲ ਲਿੱਤੇ ਸੀ ਸੋ ਉਹਦਾ 0.44% ਹੈ ਦੈਨ ਦੈਟ ਇਜ਼ ਵਾਈ ਆਈ ਸੈਡ ਐਕਚੁਅਲ ਡਰੱਗਸ ਹੈਗੇ ਯੈਸ ਹੁਣ ਹੈ ਫਾਲਸ ਪੋਜ਼ਿਟਿਵ ਅਸੀਂ ਕਿਹਨੂੰ ਕਹਿੰਦੇ ਜਿਹਦਾ ਡਿਪਟੀ ਸੀ ਐਮ ਨੇ ਦੱਸਿਆ ਐਮਫੀਟਾਮਿਨ ਜਿਹਨ ਐਨਰਜੀ ਵਧਾਉਣੀ ਐਨਰਜੀ ਡ੍ਰਿੰਕਸ ਪਈ ਹੁੰਦੀ ਹੈ ਐਮਫੀਟਾਮਿਨ ਤੁਸੀਂ ਕਹਿੰਦੇ ਵੀ ਐਮਫੀਟਾਮਿਨ ਖਾ ਗਏ ਲੈਟ ਅਸ ਦੌੜ ਉਹ ਬੰਦੇ ਨੇ ਦੌੜ ਲਿਆ ਰੇਸ 'ਚ ਆ ਗਿਆ ਅੱਗੇ The purpose is different. He is competing for the sake of this. He is not an addict. So that is why we call it as a false positive. Because it is a bodybuilding capsule, weight loss, modalities ko para hai, enters it. Acidity thoda hogi, to see diazine kha lende, it also produces effect. It will also give into the, that kit will show that there is some positivity, but that is a false positive. Antidepressant, corex, ਕੋਰਕਸ ਦੀ ਦਵਾਈ ਬੜੀ ਮਸ਼ਹੂਰ ਹੋਈ ਜਿਹਨੂੰ ਖੰਸ ਖਾਂਸੀ ਹੁੰਦੀ ਟੋਰਕਸ ਕੋਰਕਸ ਇਹ ਦਵਾਈਆਂ ਜੇ ਖਾਂਸੀ ਵਾਲਾ ਬੰਦਾ ਲੈਂਦਾ 4 ਦਿਨ ਹਫ਼ਤਾ 10 ਦਿਨ ਲੈਂਦਾ ਉਹਨੂੰ ਮਜ਼ਾ ਆਉਣਾ ਸ਼ੁਰੂ ਹੋ ਜਾਂਦਾ ਦੈਨ ਹੀ ਬਟ ਇਫ ਹੀ ਲੀਵਸ ਦਿਸ ਦਿਸ ਇਜ਼ ਨਾਟ ਐਡਿਕਸ਼ਨ ਐਡਿਕਸ਼ਨ ਇਜ਼ ਵਨ ਦੈਟ ਹੀ ਕੈਨੋਟ ਲਿਵ ਵਿਦ ਡਾਊਟ ਦਿਸ ਫਾਰ ਹੋਲ ਆਫ ਹਿਸ ਲਾਈਫ ਮੋਰਫਿਨ ਵਿਦ ਸਮ ਫੂਡ ਪ੍ਰੋਡਕਟਸ ਐਂਡ ਲੇਡੀਜ਼ ਬਰਤ ਰੱਖਦੀਆਂ ਖਸਖਸ ਦਾ ਬੜਾ ਰਿਵਾਜ ਹੈ ਵੈਰੀ ਟੇਸਟੀ ਜੇ ਤੁਸੀਂ ਇੱਕ ਵਾਰੀ ਸਾਲ ਇੱਕ ਵਾਰੀ ਖਸਖਸ ਦਾ ਖੀਰ ਬਣਾ ਕੇ ਖਾ ਲਈ ਉਹਦੇ ਕੋਲ ਪਾਰ ਵੀ ਹੋ ਗਿਆ ਪਰ ਖਸਖਸ ਜੇ ਤੁਸੀਂ ਖਾਧੀ ਹੈ ਟੈਸਟ ਤੇ ਪਹਿਲਾਂ ਆਈ ਥਿੰਕ ਦੈਟ ਵਿਲ ਬੀ ਪੋਜ਼ਿਟਿਵ ਐਂਡ ਦੈਟ ਇਜ਼ ਅ ਫਾਲਸ ਪੋਜ਼ਿਟਿਵ ਹੁਣ ਲੈਟ ਅਸ ਸੀ ਕੰਪੇਅਰ ਦੀ ਐਨਾਲਿਸਿਸ ਵਿਦ ਦੀ ਡਾਟਾ ਆਫ ਦੀ ਵਰਲਡ ਗਲੋਬਲ ਵੈਨ ਯੂ ਟਾਕ ਅਬਾਊਟ ਦੀ ਓਪੀਆਈ
ਸਾਡੇ ਵੀ ਇੰਨੇ ਕਿੱਥੇ 0.3%, ਭੰਗ ਜਿਹੜੀ ਸੀ 3.5%, ਏਸ਼ੀਆ ਚ 0.3% ਐਸ ਕੰਪੇਅਰ ਟੂ ਦ ਰੈਸਟ ਆਫ ਦ ਵਰਲਡ ਐਂਡ ਕੈਨਵਸ ਜੇ ਸਾਰੀ ਦੁਨੀਆ 3.5% ਸੀ, ਏਸ਼ੀਆ ਚ 1.6%, ਇੰਡੀਆ ਚ 0.7% ਓਪੀਆਈ, ਜਿਹਦਾ ਰੌਲਾ ਜ਼ਿਆਦਾ ਹੈ ਮੋਰਫੀਨ, ਹੋਰ ਦਵਾਈਆਂ ਜਿਹੜੀਆਂ ਜਿਹਦੇ ਚ ਓਪੀਆਈਡਸ ਹੈ, ਪ੍ਰੋਪੋਕਸੀਟਿਨ ਇਟ ਇਜ਼ ਓਨਲੀ 0.7%, ਔਰ ਭੰਗ ਜਿਹੜੀ ਹੈ ਉਹ 3%. ਡਾਕਟਰ ਸਰ, ਜਿਹੜੀਆਂ ਫੋਰ ਯੋਰ ਜਸਟ ਇਨਫੋਰਮੇਸ਼ਨ, ਜਿਹੜੀਆਂ ਆਪਾਂ ਹੀਰੋਇਨ ਕਹਿੰਦੇ ਹਾਂ, ਦੀਜ਼ ਆਲ ਹੈਵ ਦ ਸੇਮ, ਐਕਸਪਲੇਨ ਕਰ ਦਿੰਦੇ, ਦੇ ਆਲਸੋ ਹੈਵ ਦ ਸੇਮ ਜਿਹੜੀਆਂ ਸਾਲਟਸ, ਜਿਹਦੇ ਕਰਕੇ ਜਿਹੜਾ ਇਫ ਯੂ ਹੈਵ ਹੀਰੋਇਨ ਯੂ ਹੈਵ ਦੀਜ਼ ਵਨ ਆਫ ਦੀਜ਼ ਸਾਲਟਸ ਆਟੋਮੈਟਿਕਲੀ ਹੀਰੋਇਨ ਹੋਏ, ਸਮੈਕ ਹੋਏ, ਚਾਰ ਆਲ ਦ ਸੀਲ ਕਲੀਅਰ. ਸਰ, ਇਸ ਰੇਜ਼ ਅ ਵੈਰੀ ਪਰਟੀਨੈਂਟ ਇਸ਼ੂ ਫਾਰ ਆਲ ਆਫ ਸਕੂਲ ਲਰਨਿੰਗ. ਜੇ ਅਸੀਂ ਕਹਿੰਦੇ ਵੀ ਚੇਟਾ ਬੜੀ ਚੇਟਾ, ਚੇਟਾ ਇਜ਼ ਅ ਓਪੀਆਈ, ਇਫ ਦੀ ਚੇਟਾ ਇਜ਼ ਅ ਓਪੀਆਈ, ਦੈਨ ਦੀ ਓਪੀਆਈ ਕੰਸਿਸਟ ਆਫ ਓਨਲੀ 0.3% ਐਂਡ ਇਨ ਇੰਡੀਆ ਇਜ਼ 0.7%, ਵੇਅਰ ਐਜ਼ ਰੌਲਾ ਇਹਦਾ ਜ਼ਿਆਦਾ ਹੈ. ਸੋ ਚੇਟਾ ਜਾਂ ਹੋਰ ਕੋਈ ਜਿਹੜੀ ਵੀ ਚੀਜ਼ਾਂ ਹੈ, ਇਹਦੇ 'ਚ ਇਹੀ ਦਵਾਈਆਂ ਹੈ, ਐਮਫੇਟਾਮਿਨ, ਪ੍ਰੋਪੋਕਸੀਫੇਨ, ਕੈਨਾਬਿਸ, ਮੋਰਫੇਨ, ਹੋਰ ਕੋਈ ਨਵੀਂ ਚੀਜ਼ ਨਹੀਂ ਹੈ ਚੇਟੇ 'ਚ. ਪੰਜਾਬ ਦੇ ਜੇ ਟੈਸਟ ਹੋਏ ਉਹ ਮੈਂ ਦੱਸਣ ਲੱਗਾ ਸਰ, ਐਸ ਕੰਪੇਅਰ ਟੂ 3% ਮੋਰਫੀਨ, ਇਟ ਇਜ਼ 0.33% ਮੋਰਫੀਨ ਇਨ ਅਸ, ਇਨ ਆਰ ਪੋਪੂਲੇਸ਼ਨ, ਇਨ ਇੰਡੀਆ, ਇਨ ਇਨ ਆਰ ਟੈਸਟ, ਇਨ ਆਰ ਟੈਸਟ ਉਹਨਾਂ 3% ਜਗ੍ਹਾ 0.33%. ਸੋ ਜਸਟ ਕਲੈਰੀਫਾਈ ਪ੍ਰੋਪਰਲੀ, ਇੰਡੀਅਨ ਐਵਰੇਜ ਇਜ਼ 3% ਮੋਰਫੀਨ ਦੀ, ਐਂਡ ਟੈਸਟ ਇਨ ਪੰਜਾਬ ਯੂਜ਼ ਇਜ਼ 0.33%. ਸੋ 3% ਦੀ ਜਗ੍ਹਾ 0.33%, ਐਂਡ ਓਪੀਅਰ 0.4%. ਪੰਗ ਕੈਨਾਬਿਸ ਇਜ਼ 0.42% ਓਨਲੀ. Morphine is 0.33% only, but that's much less than the Indian standards. False positive on the study. Prevention asi kitna kar sakde, prevention asi itna kar sakde ki sarkar eh jehdi morphine vaste jehde post lande asi eh kehnde vi chalo 10 kilo tusi morphine kisi farmer nu kiya jande tusi banao 10 kilo oh 10 dijega 11 kilo karke baki jehda extra bhejda. So we need to see the government policy must aim to reduction of the production. If any production karega to demand reduction, we should make awareness of this program. They a achhi cheez nahi hai, that should not be used. Immediately sab pata lag jana chahiye, which as the psychiatrist and the doctor they can able to do, aur phir unhon ne ye dassna chahiye sab ki the harms kya hai, wo harm karke phir we can stop this. Thank you very much. ਸਾਡੀ ਖੁਆਇਸ਼ ਹੈ ਕਿ ਇੱਕ ਵੀ ਨਾ ਹੋਵੇ, ਤਾਂ ਵੈਸੇ ਵਿਸ਼ੂਲ ਥਿੰਕਿੰਗ. ਇਹਨਾਂ ਦਾ ਕੁਐਸਚਨ ਇਜ਼ ਕਿ ਇਫ ਦਿਸ ਇਸ਼ੂ ਇਜ਼ ਦੇਅਰ ਇਨ ਅ ਵਟ ਐਵਰ ਲਿਮਿਟਿਡ ਮੈਨਰ, ਵਟ ਇਜ਼ ਦੀ ਪੁਲਿਸ ਰਿਸਪੋਂਸ, ਵੈਦਰ ਵੀ ਆਰ ਟ੍ਰਾਇੰਗ ਟੂ ਐਲੀਮੀਨੇਟ ਦਿਸ ਆਲ ਟੂਗੈਦਰ, ਵੈਦਰ ਵੀ ਆਰ ਓਵਰਲੁਕਿੰਗ ਦਿਸ ਪ੍ਰੋਬਲਮ. ਸੋ ਆਈ ਜਸਟ ਐਕਸਪਲੇਨ ਫਰੋਮ ਦੈਟ ਪਰਸਪੈਕਟਿਵ. ਦੇਖੋ, 553 ਕਿਲੋਮੀਟਰ ਆਪਣਾ ਇੰਟਰਨੈਸ਼ਨਲ ਬਾਰਡਰ, ਸਾਰਿਆਂ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੀ ISI ਦਾ ਗੇਮ ਪਲਾਨ ਕੀ ਹੁੰਦਾ. ਨਾਓ ਐਜ਼ ਅ ਰਜਿਸਟਰਡ ਡੀਜੀ ਇੰਟੈਲੀਜੈਂਸ, ਜਦ ਮੈਂ ਹੁੰਦਾ ਸੀਗਾ ਔਰ ਹੁਣ ਤੱਕ ਪਿਛਲੇ 10 ਸਾਲਾਂ ਦੇ ਵਿੱਚ ਅਸੀਂ ਤਕਰੀਬਨ 30 AK-47, 150 KG RDX ਔਰ 6000 ਕਾਰਟ੍ਰੇਜਿਸ, ਸਮਾਲ ਵੈਪਨਸ, ਇਹ ਸਾਰੇ ਅਸੀਂ ਸੀਜ਼ ਕੀਤੇ.